ਜਦੋਂ ਬਣ ਗਈ ਇਮਾਰਤ ਨਾ ਕਿੰਨੀ ਗੱਲਬਾਤ ਓਕੇ ਰਿਪੋਰਟ ਹੋਇਆ ਇੱਕ ਇੱਥੋਂ ਦੀ ਖਾਸ ਗੱਲ ਇਹ ਆ ਵੀ ਇੱਥੇ ਇੱਟ ਜਮਾਂ ਨਹੀਂ ਲੱਗੀ ਹੋਈ ਸਾਰਾ ਬਜਰੀ ਦੇ ਸੀਮੈਂਟ ਦਾ ਸਤਿ ਸ਼੍ਰੀ ਅਕਾਲ ਦੋਸਤੋ ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਰਤਨਗੜ੍ਹ ਸਾਹਿਬ ਇਹ ਗੁਰਦੁਆਰਾ ਸਾਹਿਬ ਇੱਕ ਸਾਲ ਦੇ ਵਿੱਚ ਕੰਪਲੀਟ ਹੋ ਗਿਆ ਸਾਰਾ ਲੋਕਡਾਊਨ ਤੋਂ ਬਾਅਦ ਕੰਮ ਸ਼ੁਰੂ ਕੀਤਾ ਸੀ ਇਹਦਾ ਅਤੇ ਭਾਈ ਸਾਹਿਬ ਬੈਠੇ ਆ ਉਹਨਾਂ ਤੋਂ ਇਤਿਹਾਸ ਵੀ ਸੁਣਦੇ ਹਾਂ ਅਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਵੀਡੀਓ
ਨਵੀਂ ਇਮਾਰਤ ਬਣ ਰਹੀ ਹੈ ਜੀ ਗੁਰਦੁਆਰਾ ਰਤਨਗੜ੍ਹ ਸਾਹਿਬ ਜੀ। ਸੀਮੈਂਟ ਦੇ ਨਾਲ ਹੀ ਬਣਿਆ ਹੋਇਆ ਇੱਟਾਂ ਉੱਟਾਂ ਲਗਾਈਆਂ ਨੇ। ਗੱਲਬਾਤ ਓਕੇ ਰਿਪੋਰਟ ਕਰਵਾਈ ਬਹੁਤ ਸੋਹਣੀ ਜਿੰਨਾ ਕਰ ਮੱਝਾਂ ਵੀ ਰੱਖੀਆਂ ਹੋਈਆਂ ਨੇ ਕੰਮ ਚੱਲੀ ਜਾਂਦਾ ਪੱਥਰ ਪੁੱਥਰ ਦਾ ਓਕੇ ਰਿਪੋਰਟ ਨੰਦੇੜ ਸਾਹਿਬ ਗੁਰਦੁਆਰਾ ਸਾਹਿਬ ਤੋਂ ਕਾਫੀ ਦੂਰ ਹੈ ਗੁਰਦੁਆਰਾ ਸਾਹਿਬ ਚਲੋ ਗੁਰਦੁਆਰਾ ਸਾਹਿਬ ਬਣ ਗਿਆ ਅਤੇ ਗੱਲਬਾਤ ਐਂਡ ਹੋ ਜਾਣੀ ਉਹ ਤਿਆਰੀ ਹੋ ਗਈ ਇਹਦੀ ਪੂਰੀ ਬਹੁਤ ਸੋਹਣੀ ਇਮਾਰਤ ਆ ਅੰਦਰ ਜਾ ਕੇ ਦੇਖਦੇ ਹਾਂ ਕਿੱਦਾਂ ਦਾ ਮਾਹੌਲ ਆ ਮੌਸਮ ਆ ਜਿਹੜਾ ਸੋਹਣਾ ਹੈ ਇੱਥੇ ਗੱਲਬਾਤ ਓਕੇ ਰਿਪੋਰਟ ਹੀ ਮੈਂ ਕਿਹਾ ਮੌਸਮ ਬਹੁਤ ਸੋਹਣਾ ਇੱਥੇ ਗੁਰਦੁਆਰਾ ਬਹੁਤ ਜਦੋਂ ਬਣ ਗਈ ਇਮਾਰਤ ਨਾ ਕਿੰਨੀ ਗੱਲਬਾਤ ਓਕੇ ਰਿਪੋਰਟ ਹੋਇਆ ਇੱਕ ਇੱਥੋਂ ਦੀ ਖਾਸ ਗੱਲ ਇਹ ਆ ਵੀ ਇੱਥੇ ਇੱਟ ਜਮਾਂ ਨਹੀਂ ਲੱਗੀ ਹੋਈ ਸਾਰਾ ਬਜਰੀ ਦੇ ਸੀਮੈਂਟ ਦਾ ਬਣ ਰਿਹਾ ਹਾਂ ਜਾਂ ਆਹ ਰੇਖਾ ਮਾਰਬਲ ਲਾਈ ਜਾਂਦੇ ਆ ਕੱਟ ਕੱਟ ਕੇ ਇੱਦਾਂ ਲੱਗਣਾ ਸਿਸਟਮ ਹੈ ਨਾ ਇਹਦੇ ਵਿੱਚ ਬਾਅਦ 'ਚ ਸੀਮੈਂਟ ਭਰ ਦੇਣਗੇ ਅੰਦਰਲੇ ਪਾਸੇ ਹੈ ਨਾ ਅਤੇ ਇੱਧਰ ਲੱਗੀ ਜਾਂਦਾ ਪੱਥਰ ਸੇਵਾ ਚੱਲ ਰਹੀ ਆ ਇਹ ਬਣੂਗਾ ਹਾਲ ਗੁਰੂ ਗੁਰਦੁਆਰਾ ਸਾਹਿਬ ਦਾ ਜਦੋਂ ਕਿਤੇ ਫੇਰ ਆਏ ਜਦੋਂ ਕਿਤੇ ਫੇਰ ਆਏ ਉਦੋਂ ਤੱਕ ਤਿਆਰ ਹੋ ਜੂਗਾ ਉਹ ਮੇਨ ਗੇਟ ਉੱਧਰ ਦੀ ਐਂਟਰੀ ਆ ਗੁਰਦੁਆਰਾ ਸਾਹਿਬ ਦੀ ਤਿਆਰੀ ਹੋ ਰਹੀ ਹੁਣ ਕਰਕੇ ਹੁਣ ਇਸ ਟਾਈਮ ਦਰਬਾਰ ਸਾਹਿਬ ਇਸ ਜਗ੍ਹਾ ਦੇ ਉੱਪਰ ਸਥਿਤ ਆ ਪਹਿਲਾਂ ਦਰਬਾਰ ਸਾਹਿਬ ਇੱਧਰ ਹੁੰਦੇ ਸੀਗੇ ਇਹਦੇ ਨਾਲ ਹੀ ਪਰਲੇ ਪਾਸੇ